गुड मॉर्निंग एवरीवन, सत श्री अकाल, आदाब। अज असि फिर तुहाडे सामने हाजिर होए हैं, पर अज साडा मकसद कुछ होर है। अज असि तुहाडे लई एक सरप्राइज लैके आए हैं सीरीज दे रूप विच। सीरीज की है? अज तो असि एक बैच शुरू करन लगे हैं कंपीटीटिव एग्जाम दी तैयारी दा। हुण एग्जाम केड़ा है? एग्जाम हैगा NMMS, जिहड़ा इंडियन गवर्नमेंट दा कंपीटीटिव एग्जाम है। हर साल 8वीं क्लास दे बच्चियां लई ए ऑर्गेनाइज कीता जांदा है NMMS दा पेपर। उस दी असी अज तो तैयारी शुरू करन लगे हां। की हुंदा पेपर, की फुल फॉर्म है, आओ देखदे हां। तां NMMS दी फुल फॉर्म हैगी है नेशनल मीन्स कम मैरिट स्कॉलरशिप। एक स्कॉलरशिप बेस्ड एग्जाम हैगा जिहड़ी साडी भारत सरकार ऑर्गेनाइज करदी है। हर स्टेट विच, पूरी इंडिया दे सारी स्टेट विच ऑर्गेनाइज कीता जांदा। हुण इहदे विच पार्टिसिपेट केड़े बच्चे कर सकदे ने? 8वीं क्लास दे बच्चे ही सिर्फ इहदे विच पार्टिसिपेट कर सकदे ने। हुण गल आंदी है कि स्कॉलरशिप किन्ना मिलदा है। ਤਾਂ ਵਜ਼ੀਫੇ ਦੀ ਜਿਹੜੀ ਅਮਾਊਂਟ ਹੈਗੀ ਹੈ ਸਾਲ ਦਾ 12,000 ਰੁਪਿਆ ਦਿੱਤਾ ਜਾਂਦਾ ਉਸ ਬੱਚੇ ਨੂੰ ਜਿਹੜਾ ਇਹ ਪੇਪਰ ਕਲੀਅਰ ਕਰ ਲੈਂਦਾ। ਹੁਣ ਇਸ ਪੇਪਰ ਦਾ ਸਟਾਈਲ ਕੀ ਹੈ ਉਹ ਦੇਖਦੇ ਹਾਂ। ਇਹ ਪੇਪਰ ਸਿਰਫ ਇੱਕ ਲੈਵਲ 'ਚ ਹੁੰਦਾ। ਇੱਕ ਲੈਵਲ ਮਤਲਬ ਇੱਕ ਵਾਰ ਬਸ ਇਹਦਾ ਪੇਪਰ ਹੁੰਦਾ। ਹੁਣ ਉਸ ਪੇਪਰ ਦੇ ਦੋ ਪਾਰਟ ਹੈ, ਇੱਕ ਹੈਗਾ ਮੈਟ ਤੇ ਦੂਜਾ ਹੈਗਾ ਸੈਟ। मैट का मतलब हैगा मेंटल एबिलिटी टेस्ट, ठीक है। सैट का मतलब हैगा स्कॉलेस्टिक एप्टीट्यूड टेस्ट। मैट का मतलब मेंटल एबिलिटी टेस्ट, सैट का मतलब स्कॉलेस्टिक एप्टीट्यूड टेस्ट। मैट विच तुहानू 90 क्वेश्चन आने है, ठीक है। सैट विच भी 90 क्वेश्चन आने है। ये 90 दे 90 180 क्वेश्चन मल्टीपल चॉइस होंगे। मल्टीपल चॉइस दा मतलब की है कि MCQs जिन्हों आपां शॉर्टकट च कहने हैं। हर क्वेश्चन दे चार चार ऑप्शन दित्तियां होंगे, जेड़ा सही आंसर होगा उहनू टिक करना या OMR शीट ते भरना, ठीक है। ਹੁਣ ਇਹਦੇ ਚ 90 ਕੁਐਸਚਨ ਮੈਂਟਲ ਐਬਿਲਿਟੀ ਮਤਲਬ ਤੁਹਾਡੇ ਦਿਮਾਗ ਦੀ ਲੌਜੀਕਲ ਰੀਜ਼ਨਿੰਗ ਕ੍ਰੀਏਟਿਵ ਥਿੰਕਿੰਗ ਨਾਲ ਰਿਲੇਟਡ ਆਨਸਰ ਹੋਣਗੇ। ਇਹ ਹੈ ਸੈਟ ਮਤਲਬ ਸਕੋਲੈਸਟਿਕ ਐਪਟੀਟਿਊਡ ਟੈਸਟ, ਮਤਲਬ ਸਬਜੈਕਟਸ ਨਾਲ ਰਿਲੇਟਡ। 8ਵੀਂ ਕਲਾਸ ਦੇ 3 ਵਿਸ਼ਿਆਂ ਨਾਲ ਰਿਲੇਟਡ ਇਹਦੇ ਚ ਪੇਪਰ ਆਉਂਦਾ। ਕਿਹੜੇ ਕਿਹੜੇ ਹੈ? ਇੱਕ ਹੈਗਾ ਮੈਥਸ, ਦੂਜਾ ਹੈਗਾ ਸਾਇੰਸ ਤੇ ਤੀਜਾ ਹੈਗਾ SST ਸੋਸ਼ਲ ਸਟੱਡੀਜ਼। ਤਿੰਨਾਂ ਦੇ 30-30 ਕੁਐਸਚਨ ਆਉਂਦੇ ਆ। ਮੈਥ ਦੇ ਵੀ 30 ਕੁਐਸਚਨ, ਸਾਇੰਸ ਦੇ ਵੀ 30 ਕੁਐਸਚਨ ਤੇ SST ਦੇ ਵੀ 30 ਕੁਐਸਚਨ, ਟੋਟਲ 90 ਕੁਐਸਚਨ ਹੋ ਗਏ। ਇਹ ਵੀ ਮਲਟੀਪਲ ਚੋਇਸ ਹੀ ਆਣਗੇ ਤੇ ਸਾਰੇ ਕੁਐਸਚਨਾਂ 1-1 ਨੰਬਰ ਦਾ ਹੋਊਗਾ, ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਹੈ ਜੀ। ਇਹ ਮੈਥ ਸਾਇੰਸ SST 8ਵੀਂ ਕਲਾਸ ਦਾ ਸਿਲੇਬਸ, ਯਾਨੀ ਕਿ ਇਹਦੇ ਵਿੱਚ 6ਵੀਂ 7ਵੀਂ 8ਵੀਂ ਤਿੰਨਾਂ ਕਲਾਸਾਂ ਦਾ ਮੈਥ ਦਾ ਸਿਲੇਬਸ। ਮੈਥ ਦੇ 30 ਕੁਐਸਚਨਾਂ ਵਿੱਚ ਆਊਗਾ, ਸਾਇੰਸ ਦੇ 30 ਕੁਐਸਚਨਾਂ ਵਿੱਚ 6ਵੀਂ 7ਵੀਂ 8ਵੀਂ ਤਿੰਨਾਂ ਕਲਾਸਾਂ ਦੇ ਸਾਇੰਸ ਦੇ ਸਿਲੇਬਸ ਵਿੱਚੋਂ ਆਣਗੇ ਤੇ ਐਵੇਂ SST ਦੇ 6ਵੀਂ 7ਵੀਂ 8ਵੀਂ ਤਿੰਨਾਂ ਦੀ SST ਦੇ ਜਿਹੜੇ ਸਿਲੇਬਸ ਹੋਗਾ ਉਹਦੇ ਵਿੱਚੋਂ 30 ਕੁਐਸਚਨ ਆਣਗੇ, ਠੀਕ ਹੈ ਜੀ। ਹੁਣ ਇਹ ਤਾਂ ਤੁਹਾਡੇ ਆਪਣੇ ਆਪਣੇ ਸਬਜੈਕਟ ਨਾਲ ਰਿਲੇਟਡ ਹੈ। ਹੁਣ ਅੱਜ ਤੋਂ ਆਪਾਂ ਸਭ ਤੋਂ ਪਹਿਲਾਂ ਮੈਟ ਦੀ ਤਿਆਰੀ ਕਰਾਂਗੇ, ਮੈਂਟਲ ਐਬਿਲਿਟੀ ਟੈਸਟ ਦੀ, ਯਾਨੀ ਕਿ 90 ਕੁਐਸਚਨਾਂ ਲਈ ਕਰਾਂਗੇ, ਠੀਕ ਹੈ ਜੀ। ਤਾਂ ਚਲੋ ਹੁਣ ਆਪਾਂ ਨੂੰ ਆਪਣੇ ਦਿਮਾਗ ਵਿੱਚ NMMS ਪੇਪਰ ਦੀ ਜਿਹੜੀ ਵਿਜ਼ਨ ਹੈ, ਪਿਕਚਰ ਹੈ, ਕਲੀਅਰ ਹੋਊਗੀ ਕਿ ਕਿੱਦਾਂ ਦਾ ਪੇਪਰ ਆਉਣਾ ਹੈ, ਕੀ ਸਟਾਈਲ ਹੈ। ਹੁਣ ਆਪਾਂ ਤਿਆਰੀ ਸ਼ੁਰੂ ਕਰਨ ਲੱਗੇ ਹਾਂ ਸਭ ਤੋਂ ਪਹਿਲਾਂ ਮੈਟ ਦੀ। ਤਾਂ ਮੈਟ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਾਡਾ ਹੈਗਾ, ਪਹਿਲਾ ਅਸੀਂ ਚੈਪਟਰ ਕਰਨਾ ਜਾਂ ਪਹਿਲਾ ਪੁਆਇੰਟ ਸਿੱਖਣਾ ਉਹ ਹੈਗਾ ਐਨਾਲੋਜੀਸ। ਹੁਣ ਐਨਾਲੋਜੀਸ ਹੁੰਦੀਆਂ ਕੀ ਹੈ? ਇਹ ਇੱਕ ਤਰ੍ਹਾਂ ਦੀਆਂ ਪੇਅਰ ਆਫ ਥਿੰਗਸ ਦੇ ਵਿੱਚ ਜਦੋਂ ਅਸੀਂ ਕੰਪੈਰੀਜ਼ਨ ਜਾਂ ਰਿਲੇਸ਼ਨਸ਼ਿਪ ਬਾਰੇ ਦੱਸਣਾ ਹੁੰਦਾ ਉਦੋਂ ਐਨਾਲੋਜੀਸ ਦਾ ਯੂਜ ਕਰਦੇ ਹਾਂ। ਜਿਵੇਂ
मान लो अपने को है गया सी वॉटर, ठीक है जी। हुण इन्दे नाल ही सी ते वॉटर है, मतलब सी विच की हुंदा है समुद्र विच की हुंदा है पानी, ठीक है। ये एक पेयर है। हुण एवें ही आपां कहने हैं न्यूज़पेपर, हुण इन्दे नाल दा एक पेयर होर देता, पर उस पेयर दा इस पेयर विच दूर दूर तक कोई रिश्ता नहीं है। पर आपां इह देखना है, ऑब्जर्व करना है कि इस पेयर विच की रिश्ता सी, की कंपैरिजन, की बेस है, उसे बेस नू लैके आपां इहदा पार्टनर लभना। इहदा पेयर च एक पार्टनर देता, दूजा पार्टनर लभना। ये एनालॉजीज होंदियां है। सिर्फ यही एनालॉजी नहीं कही जाती, एनालॉजीज विच कई फॉर्म ऑफ क्वेश्चंस आते हैं पेयरिंग ना, ठीक है। ये एक पेयरिंग है जिन्हों आज आपा इस तरह की शक्ल वाली पेयरिंग बारे आपा सिखांगे कि जदों इदां दे क्वेश्चन आते हैं तो आप किवें जवाब देना है, की सोच रखनी है अपना, उस वेले थॉट प्रोसैस की होना चाहिए, ठीक है जी। मैं तुहाडे सामने कुछ एग्जाम्पलां लिखी हैं आपां जिन्हां दी तैयारी करनी, ठीक है जी। आपां रोज थोड़ी थोड़ी करांगे, घबराना नहीं, समझना, ठीक है। क्योंकि इहनूं आपां जे कहीए क्रैम कर लांगे, रट्टा मार लांगे, उह तां पॉसिबल ही नहीं। पता नहीं पेपर विच कित्थों कित्थों एग्जाम क्वेश्चन चक के आ जाना है। तां इस करके आपां रिलेशनशिप बेस, कॉन्ट्रास्ट, कंपैरिजन ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਕੀ ਵਰਤਿਆ ਗਿਆ, ਕੀ ਲੌਜਿਕ ਹੈ, ਠੀਕ ਹੈ। ਤਾਂ ਪਹਿਲਾ ਹੈਗਾ ਸ਼ਿਪ ਸੀ, ਆ ਇੱਕ ਪੇਅਰ ਦੇਤਾ ਆਪਾਂ ਨੂੰ ਸ਼ਿਪ ਤੇ ਸੀ ਦਾ, ਠੀਕ ਹੈ। ਹੁਣ ਦੂਜੇ ਪੇਅਰ ਦਾ ਇੱਕ ਪਾਰਟਨਰ ਦਿੱਤਾ ਹੈ ਕੈਮਲ ਤੇ ਦੂਜਾ ਪਾਰਟਨਰ ਲੱਭਣ। ਹੁਣ ਆਪਾਂ ਦੂਜੇ ਪਾਰਟਨਰ ਨੂੰ ਲੱਭਣ ਲਈ ਚਾਰ ਆਪਸ਼ਨਸ ਆਪਾਂ ਨੂੰ ਦਿੱਤੀਆਂ ਹੈ, ਫੋਰੈਸਟ, ਲੈਂਡ, ਮਾਊਂਟੇਨ, ਡੈਜ਼ਰਟ। ਹੁਣ ਇਹਦੇ ਚ ਆਪਾਂ ਦੇਖੀਏ, ਪਹਿਲਾ ਪੇਅਰ ਦੇਖੀਏ ਕੀ ਹੈ, ਸ਼ਿਪ ਤੇ ਸੀ। ਤਾਂ ਕੀ ਰਿਲੇਸ਼ਨਸ਼ਿਪ ਹੈ, ਕਿ ਸਮੁੰਦਰ ਵਿੱਚ ਜਿਹੜਾ ਸ਼ਿਪ ਹੈ ਉਹਨਾਂ ਨਾਲ ਚੀਜ਼ਾਂ ਇੱਧਰ ਤੋਂ ਉੱਧਰ ਜਾਂਦੀਆਂ, ਮਤਲਬ ਮੀਨਸ ਆਫ ਟਰਾਂਸਪੋਰਟ। ਸੀ ਵਿੱਚ ਕਿਹੜਾ, ਸਮੁੰਦਰ ਵਿੱਚ ਹੁੰਦਾ ਹੈ ਸ਼ਿਪ। ਤਾਂ ਹੁਣ ਕੈਮਲ ਕਿਹੜੀ ਜਗ੍ਹਾ ਦਾ ਟਰਾਂਸਪੋਰਟ ਦਾ ਤਰੀਕਾ ਹੈਗਾ, ਕੈਮਲ ਕਿੱਥੇ ਭਾਰ ਜਾਂ ਚੀਜ਼ਾਂ ਇੱਧਰ ਤੋਂ ਉੱਧਰ ਪਹੁੰਚਾਉਂਦੇ ਹਨ, ਕਿੱਥੋਂ ਦੇ ਹੁੰਦੇ ਆ, ਫੋਰੈਸਟ, ਜੰਗਲਾਂ ਵਿੱਚ, ਨਹੀਂ, ਲੈਂਡ, ਧਰਤੀ ਤੇ, ਧਰਤੀ ਤੇ ਤਾਂ ਹੈਗੀ ਪਰ ਪਲੇਨ ਏਰੀਆ ਚ, ਨਹੀਂ, ਪਲੇਨ ਏਰੀਆ ਚ ਜਿਵੇਂ ਆਪਣੇ ਪੰਜਾਬ ਵਗੈਰਾ, ਇਹ ਪਲੇਨ ਏਰੀਆ ਚ ਇੱਥੇ ਤਾਂ ਕੈਮਲ ਪਾਏ ਨਹੀਂ ਜਾਂਦੇ। ਮਾਊਂਟੇਨ, ਪਹਾੜਾਂ ਤੇ ਬਿਲਕੁਲ ਉੱਥੇ ਵੀ ਨਹੀਂ ਕੈਮਲ ਪਾਏ ਜਾਂਦੇ। ਡੈਜ਼ਰਟ, ਰੇਗਿਸਤਾਨ, ਜੀ ਹਾਂ, ਤਾਂ ਰੇਗਿਸਤਾਨ ਹੀ ਇੱਦਾਂ ਦਾ ਇਲਾਕਾ ਹੈ ਜਿੱਥੇ ਊਂਟ ਜਿਹੜੇ ਹੁੰਦੇ ਆ ਚੀਜ਼ਾਂ ਇੱਧਰ ਤੋਂ ਉੱਧਰ ਪਹੁੰਚਾਉਂਦੇ ਹਨ। ਤਾਂ ਫਿਰ ਕੈਮਲ ਲਈ ਆਂਸਰ ਕੀ ਆ ਗਿਆ, ਪਾਰਟਨਰ ਡੈਜ਼ਰਟ, ਠੀਕ ਹੈ। ਹੁਣ ਆਪਾਂ ਪਹਿਲੇ ਪੇਅਰ ਵਿੱਚ ਰੀਜ਼ਨ ਲੱਭਿਆ ਕਿ ਉਹਨਾਂ ਨੇ ਦੱਸਿਆ ਕਿ ਸਮੁੰਦਰ ਦਾ ਮੀਨਸ ਆਫ ਟਰਾਂਸਪੋਰਟ ਕੀ ਹੈ, ਸ਼ਿਪ, ਕਿਸ਼ਤੀ। ਤਾਂ ਉਹਨੇ ਕੈਮਲ ਕਿੱਥੋਂ ਦਾ ਮੀਨਸ ਆਫ ਟਰਾਂਸਪੋਰਟ ਹੈ, ਉਹ ਆਪਾਂ ਲੱਭ ਲਿਆ, ਡੈਜ਼ਰਟ। ਦੂਜਾ ਕੁਐਸਚਨ, ਨਿਊਜ਼ਪੇਪਰ, ਪ੍ਰੈਸ, ਨਿਊਜ਼ਪੇਪਰ ਤੇ ਪ੍ਰੈਸ ਦਾ ਆਪਸ ਚ ਕਨੈਕਸ਼ਨ ਦਿੱਤਾ। ਹੁਣ ਦੂਜਾ ਪੇਅਰ ਕੀ ਦਿੱਤਾ, ਕਲੋਥ, ਉਹਦਾ ਪਾਰਟਨਰ ਲੱਭਣਾ। ਹੁਣ ਪਾਰਟਨਰ ਲੱਭਣ ਲਈ ਪਹਿਲਾਂ ਆਪਾਂ ਇੱਧਰ ਦੇਖੀਏ ਕੀ ਹੈ, ਨਿਊਜ਼ਪੇਪਰ, ਪ੍ਰੈਸ, ਇਹਨਾਂ ਚ ਕੀ ਰਿਸ਼ਤਾ ਦੱਸੋ। ਆਪਾਂ ਨੂੰ ਪਤਾ ਕਿ ਪ੍ਰੈਸ ਉਹ ਜਗ੍ਹਾ ਹੈ ਜਿੱਥੇ ਨਿਊਜ਼ਪੇਪਰ ਛਾਪਦੇ ਹਨ, ਠੀਕ ਹੈ, ਜਾਂ ਨਿਊਜ਼ਪੇਪਰ ਬਣਦੇ ਹਨ, ਛਾਪਦੇ ਹਨ। ਤਾਂ ਫਿਰ ਕਲੋਥ, ਕੱਪੜਾ ਕਿੱਥੇ ਬਣਦਾ ਹੈ, ਉਹ ਆਪਸ਼ਨ ਦੇਖਣੀ ਹੈ। ਟੈਕਸਟਾਈਲ, ਫਾਈਬਰ, ਮਿਲ, ਸ਼ੋਪ, ਦੱਸੋ ਇਹ ਚਾਰਾਂ ਚੋਂ ਕਿੱਥੇ ਬਣਦਾ। ਟੈਕਸਟਾਈਲ ਤਾਂ ਆਪਾਂ ਉਹ ਕੰਪਨੀਆਂ ਨੂੰ ਕਹਿੰਦੇ ਹਾਂ, ਨਹੀਂ, ਫਾਈਬਰ ਧਾਗੇ ਨੂੰ ਕਹਿੰਦੇ ਆ ਜਿੰਨਾ ਕੱਪੜਾ ਬਣਦਾ, ਤੇ ਜਗ੍ਹਾ ਤਾਂ ਹੈ ਹੀ ਨਹੀਂ। ਮਿਲ ਹੈਗੀ ਆ, ਵੈਰੀ ਗੁੱਡ, ਉਹ ਜਗ੍ਹਾ ਨੂੰ ਮਿਲ ਕਹਿੰਦੇ ਆ ਜਿੱਥੇ ਕੱਪੜਾ ਬਣਦਾ। ਤਾਂ ਇਸਦਾ ਮਤਲਬ ਇਹਦਾ ਆਂਸਰ ਕੀ ਹੈ ਆਪਣੇ ਕੋਲ, ਮਿਲ, ਠੀਕ ਹੈ। ਕੀ ਆਂਸਰ ਆਪਣੇ ਕੋਲ ਇਹਦਾ, ਮਿਲ, ਠੀਕ ਹੈ। ਸ਼ੋਪ ਆਪਸ਼ਨ ਵੀ ਨਹੀਂ। ਹੁਣ ਆਂਸਰ ਕੱਢਣ ਦਾ ਦੇਖੋ, ਹੁਣ ਮੈਂ ਜਿਵੇਂ ਆਪਾਂ ਕੁਐਸਚਨ ਕਰਦੇ ਪਏ ਹਾਂ, ਤਾਂ ਮੇਰੇ ਦਿਮਾਗ 'ਚ ਇੱਕ ਹੋਰ ਥੋਟ ਪ੍ਰੋਸੈਸ ਆਇਆ ਕਿ ਆਂਸਰ ਲੱਭਣ ਦੇ ਦੋ ਤਰੀਕੇ ਹੈ। ਪਹਿਲਾ ਤਰੀਕਾ ਕਿ ਸਾਰੀਆਂ ਆਪਸ਼ਨਸ ਵਿੱਚੋਂ ਉਹ ਆਪਸ਼ਨ ਦੇਖ ਲਓ ਕਿ ਜਿਹੜੀਆਂ ਨਹੀਂ ਹੋ ਸਕਦੀਆਂ। ਤਾਂ ਫਿਰ ਜਦੋਂ ਤਿੰਨ ਆਪਸ਼ਨਸ ਨਹੀਂ ਹੋ ਸਕਦੀਆਂ, ਤਾਂ ਇਸਦਾ ਚੌਥੀ ਆਪਸ਼ਨ ਹੀ ਹੋਊਗੀ।
या फिर वो लभ लो दूजा तरीका कि केड़ी हो सकती है। दो तरीके है, ऑप्शंस चार ही होनी है, चारा चो केड़ियां नहीं हो सकदियां या तो वो लभ लो या जेड़ी हो सकती है वो रीजन लभ लो, बस आंसर तुहाडे सामने। जिवें हुण आपां इत्थे देखिया कि फॉरेस्ट नहीं हो सकता, प्लेन एरिया नहीं हो सकता, पहाड़ नहीं हो सकते, तां तीन ऑप्शंस नहीं हो सकदियां, फिर आ चौथी बच गई यही होगी, है ना। हुण इत्थे आपां देखिया टेक्सटाइल नहीं हो सकती, फाइबर धागा नहीं हो सकता, ते शॉप नहीं हो सकते, इसका मतलब मिल ही होगी तो आंसर नहीं। ठीक है, हर क्वेश्चन च जरूरी नहीं यही सेम लॉजिक लगे, कई आपां नूं इदां दी ऑप्शंस आंदे आपां नूं पता भी नहीं हुंदा, सुनिया भी नहीं हुंदी ऑप्शंस, तो उत्थे फिर जिहड़े आपां नूं ऑप्शन पता लगी ये हो सकदी आ उत्थे और आपां रीजन लॉजिक थॉट प्रोसेस लावांगे। ठीक है, तां चलो तीजी एग्जाम्पल, कार गैराज, एरोप्लेन डैश उनका पार्टनर लभना। हुण कार गैराज मतलब गैरेज ओ जगह का नाम है जिथे कारा नूं रख्या जांदा, पार्क किया जांदा, है ना। आप आम कहने ना कि साड़ी घर विच गैराज बनिया या वो उत्थे गैराज विच गड्डियां छड्डिया ठीक करन लई, तां जिथे गड्डियां पार्क कीतियां जांदियां है उत्थे गैराज हुंदा, उनूं गैराज ना कहा जांदा। तो उवें कहिंदा एरोप्लेन जहाज जिहड़ी जगह ते रखे जांदे आ उस जगह नूं की कहिंदे आ, पोर्ट। हुण देखो पोर्ट कईआं ने सुनिया हो भी सकदा नहीं भी हो सकदा, मैं दस दिंदी आ पोर्ट दा मतलब हुंदा ओ जगह जिथे शिप्स रखियां जांदियां, पोर्ट ओ जगह हुंदी है जिथे शिप्स रखियां जांदियां, मतलब शिप्स नूं पार्क कीता जांदा। ठीक है, डिपोर्ट दा मतलब हुंदा छड देना खत्म कर देना, ते इहदा कोई चीज ही है नहीं, हैंगर या हार्बर। हाँ, मेरे दिमाग विच सुनियो है कि हैंगर शब्द हुंदा जिथे जहाजां नूं खड़ा किया जांदा है ओनू की कहिंदे है, हैंगर। तां इसका मतलब इहदा आंसर की हो गया, हैंगर। एरोप्लेन नूं जिथे पार्क किया जांदा है उस जगह का नाम की है, हैंगर। ठीक है जी, होर क्वेश्चन कर लैंदे हुण मैं। पहला आपां तीन क्वेश्चन कीते सी, हुण अगले क्वेश्चन है। देखो पहला है गया कैलेंडर डेट्स, डिक्शनरी का पार्टनर लभना, चार ऑप्शंस दित्तियां हुई। हुण कैलेंडर ते डेट्स विच की रिश्ता है ये देखते हैं। कैलेंडर जिवें आपां ना मंथ का कैलेंडर हुंदा, तो उहदे विच की दित्ता हुंदा है, तरीकां, डेट्स दित्तियां हुंदियां, मितियां दित्तियां हुंदियां, तां कैलेंडर विच तरीकां हुंदियां। तां कहिंदा डिक्शनरी विच की हुंदे आ, वोकैबलरी नहीं, लैंग्वेज। वोकैबलरी का मतलब हुंदा आपां ज्ञान वधाना, उहनूं वोकैबलरी कहिंदे आ, कोई चीज नहीं दित्ती हुंदी। लैंग्वेज बोलन दा तरीका, उह वी कोई चीज तां नहीं होई, वर्ड्स ए हुंदे आ कि डिक्शनरी विच आपां नूं शब्दां दा मीनिंग दित्ता हुंदा है, तां वर्ड्स। बुक उह डिक्शनरी नूं बुक ही कहिंदे आ, तां इसदा मतलब डिक्शनरी विच की दित्ता हुंदा है, वर्ड्स, तां इहदा आंसर आ गया वर्ड्स। ठीक है, अगला क्लॉक टाइम, क्लॉक का रिश्ता टाइम नाल बनाया, तो थर्मोमीटर का पार्टनर लभना। हुण कहिंदा घड़ी की दसदी है, समा, तो थर्मोमीटर की दसदा आपां नूं, इह तां सारिआं नूं पता होगा साइंस दा, थर्मोमीटर जदों आपां बच्चा बीमार हुंदा या आपां बीमार हुंदे आ डॉक्टर कोल जांदे आ या घर वी मम्मी की ला दिंदी है, थर्मामीटर, तां थर्मामीटर जदों आपां देखदे आ तां की देखदे आ, टैंपरेचर। तां हुण इहदा आंसर तां मैनूं पता ही सी, तां इहदे विच मैं बाकी ऑप्शन देखण दी कोशिश ही नहीं कीती, सिद्धा ही मैनूं पता कि टैंपरेचर। जे एक बार नज़र मारनी आ तां देख सकदे आ, हीट नहीं, रेडिएशन नहीं, एनर्जी नहीं, तां इत्थे टैंपरेचर ऑप्शन है, बाकी देखण दी लोड़ ही नहीं, इत्थे मैनूं पता ही है थर्मामीटर तों टैंपरेचर पता चलदा। अगला हैगा फूड स्टमक, फ्यूल दा पार्टनर लभना अद्धा हिस्सा। हुण आपां देखदे हैं कि फूड ते स्टमक विच की रिश्ता है। देखो खाना खाण नाल अपना स्टमक भरदा है, पेट भरदा है, आपां कहिंदे ना हाया तां बहुत खा लिया या रोटी खा के पेट भर गया, तां खाना की भरदा है, अपना पेट भरदा है। ठीक है, तां फ्यूल पेट्रोल डीजल जिहड़ा तेल हुंदा है उन नाल किसे गड्डी दा की भरदा है, आयो ऑप्शंस के। हुण मैनूं इहदा सही आंसर नहीं पता कि की भरदा है, तां आपां इत्थे देखिए प्लेन नहीं,
ट्रक, ट्रक नू थोड़ी पता नहीं, इंजन ऑटोमोबाइल मतलब अपन रोटी नाल स्टमक नू एनर्जी मिलती है, पेट भरता है, तो उवें तेल नाल अपना की भरता है, इंजन। प्लेन, ट्रक, ऑटोमोबाइल ये सारिया चीजा का जो इंजन होंगे उन्होंने एनर्जी दिता है। प्लेन की टैंकी भरन जो प्लेन की तेल वाली टैंकी भर दे तो इंजन एनर्जी दिता है, उवें ट्रक की तो इंजन के पेट्रोल फ्यूल जाता है, पेट्रोल जाता है, डीजल जाता है। ऑटोमोबाइल का मतलब होंगे प्लेन, ट्रक, ये सारिया चीजा ऑटोमोबाइल गड्डिया एक कट्ठा नाम है गड्डिया का ऑटोमोबाइल। ठीक है जी, तो हम इनका आंसर की हो गया इंजन कि तेल किनू भरता है इंजन, ठीक है, एनर्जी किनू दिता है इंजन। अगला मीनू फूड, ठीक है, कैटालॉग डैश। हुण कहिंदा मेन्यू कार्ड जिहड़ा हुंदा आपां सुणदे आ जदों आपां किसे रेस्टोरेंट च जांदे आ खाण लई तां उत्थे मेन्यू कार्ड दित्ता जांदा है, उहदे च की हुंदा है मेन्यू कार्ड विच खाने दीआं वख-वख वैरायटीआं दे नां ते नाल उहनां दे प्राइस लिखिआ हुंदा है कि गोल गप्पे इन्ने रुपए दे, टिक्की इन्ने दी। तां इसदा मतलब मेन्यू कार्ड की हुंदा है खाण दीआं चीज़ां दा मतलब लिस्ट हुंदी है, हैना, फूड आइटम्स दी। तो उवें कैटालॉग किस चीज की लिस्ट हुंदी है, जे तुसी लाइब्रेरी वगैरह गए हो या तुहाडे स्कूल विच जिहड़ी लाइब्रेरी है तुसी उहदे च जाके देखो उत्थे बुक्स का एक कैटालॉग हुंदा है, उहदे च तुसी देख सकदे हो कि केड़ी केड़ी बुक तुहाडी लाइब्रेरी च अवेलेबल है, उहनू कैटालॉग कहिंदे है, उह लिस्ट जिहदे विच बुक्स दे नाम हुंदे है। ਤਾਂ ਹੁਣ ਇਹ ਮੈਨੂੰ ਨੌਲੇਜ ਤੋਂ ਪਤਾ ਸੀ ਇਸ ਕਰਕੇ ਮੈਂ ਦੱਸਤਾ ਕਿ ਕੈਟਾਲੋਗ ਬੁੱਕਸ ਦੀ ਹੁੰਦੀ ਹੈ। ਹੁਣ ਇੱਥੇ ਬੁੱਕਸ ਆਪਸ਼ਨ ਹੈਗੀ ਹੈ ਤਾਂ ਮੈਂ ਇਹਦਾ ਸਿੱਧਾ ਆਹੀ ਆਨਸਰ ਲਿਖਤਾ, ਪਰ ਇੱਕ ਵਾਰ ਬਾਕੀ ਆਪਸ਼ਨਸ ਤੇ ਵੀ ਨਜ਼ਰ ਮਾਰਦੇ ਹਾਂ। ਰੈਕ, ਰੈਕ ਤਾਂ ਬੁੱਕਸ ਨੂੰ ਰੱਖਣ ਵਾਲਾ ਹੁੰਦਾ ਸਟੈਂਡ, ਤਾਂ ਇਹ ਆਪਸ਼ਨ ਗਲਤ। ਨਿਊਜ਼ ਪੇਪਰ, ਨਹੀਂ ਨਿਊਜ਼ ਪੇਪਰ ਦਾ ਕੈਟਾਲੋਗ ਥੋੜੀ ਹੁੰਦਾ। ਲਾਇਬ੍ਰੇਰੀ, ਲਾਇਬ੍ਰੇਰੀ ਵਿੱਚ ਪਾਇਆ ਜਾਂਦਾ, ਇਹਦਾ ਨਹੀਂ ਹੁੰਦਾ, ਤਾਂ ਕਿਹਦਾ ਹੁੰਦਾ? ਬੁੱਕਸ ਦਾ। ਠੀਕ ਹੈ ਜੀ, ਹੁਣ ਆਪਾਂ 7 ਕੁਐਸਚਨ ਕਰ ਲਏ, 3 ਕੁਐਸਚਨ ਹੋਰ ਕਰ ਲੈਣੇ ਆ, ਤਾਂ ਆਪਣੇ ਅੱਜ ਇਸ ਫਾਰਮ ਆਫ ਐਨਾਲੋਜੀ ਦੇ 10 ਕੁਐਸਚਨ ਹੋ ਜਾਣਗੇ। ਠੀਕ ਹੈ ਜੀ, 8ਵਾਂ ਹੈਗਾ ਕ੍ਰਿਕਟ ਬੈਟ, ਇਹ ਪੇਅਰ ਦਿੱਤਾ ਤਾਂ ਹਾਕੀ ਦਾ ਪਾਰਟਨਰ ਕੀ ਹੈ? ਹੁਣ ਆਪਾਂ ਇਹਨਾਂ ਚ ਰਿਸ਼ਤਾ ਦੇਖੀਏ ਤੇ ਕ੍ਰਿਕਟ ਕਿੰਦੇ ਨਾਲ ਖੇਡਿਆ ਜਾਂਦਾ? ਬੈਟ ਤੇ ਬਾਲ ਨਾਲ, ਹਨਾ, ਤਾਂ ਇੱਕ ਉਹਨਾਂ ਨੇ ਦਿੱਤਾ ਬੈਟ। ਠੀਕ ਹੈ, ਹੁਣ ਹਾਕੀ ਗੇਮ ਕਿੰਦੇ ਨਾਲ ਖੇਡੀ ਜਾਂਦੀ ਹੈ? ਸਟਿੱਕ ਤੇ ਬਾਲ ਨਾਲ, ਹਨਾ, ਪਰ ਇੱਥੇ ਬਾਲ ਤਾਂ ਦੇਖਦੇ ਦਿੱਤੀ ਹੈ ਕਿ ਨਹੀਂ, ਸਟਿੱਕ ਜਾਂ ਬਾਲ ਇਹਦੇ ਨਾਲ ਹੀ ਹਾਕੀ ਖੇਡਦੇ ਆ। ਪਹਿਲੀ ਆਪਸ਼ਨ ਫੀਲਡ, ਨਹੀਂ, ਫੀਲਡ ਤੇ ਖੇਡੀ ਜਾਂਦੀ ਹੈ, ਫੀਲਡ ਨਾਲ ਨਹੀਂ ਖੇਡੀ ਜਾਂਦੀ। ਜਦਕਿ ਆਪਾਂ ਨਾਲ ਦੇਖਦੇ ਕਿ ਕ੍ਰਿਕਟ ਗੇਮ ਕਿੰਦੇ ਨਾਲ ਖੇਡੀ ਜਾਂਦੀ ਸੀ? ਬੈਟ ਨਾਲ। ਹੁਣ ਇਹ ਹਾਕੀ ਕਿੰਦੇ ਨਾਲ ਖੇਡੀ ਜਾਂਦੀ? ਸਟਿੱਕ, ਇਹ ਠੀਕ ਲੱਗਦਾ, ਪਰ ਇੱਕ ਵਾਰ ਡਾਊਟ ਹੈ ਤਾਂ ਆਪਾਂ ਬਾਕੀ ਵੀ ਦੇਖ ਲਈਏ। ਪਲੇਅਰ, ਨਹੀਂ, ਹਾਕੀ ਨੂੰ ਖੇਡਣ ਲਈ ਪਲੇਅਰ ਚਾਹੀਦੇ ਹੈ, ਹਨਾ, ਬਾਲ, ਬਾਲ ਵੀ ਹੈ, ਪਰ ਜੇ ਬਾਲ ਇੱਥੇ ਲਿਖੇ ਤਾਂ ਇੱਥੇ ਵੀ ਤਾਂ ਬਾਲ ਹੈਗੀ ਹੈ, ਤਾਂ ਇਸ ਨਾਲ ਆਪਾਂ ਇਹਦਾ ਸਪੈਸ਼ਲ ਰਿਲੇਸ਼ਨਸ਼ਿਪ ਦੱਸਣਾ, ਕਿਉਂਕਿ ਜਿਵੇਂ ਕ੍ਰਿਕਟ ਨੂੰ ਖੇਡ ਗੇਮ ਨੂੰ ਖੇਡਣ ਲਈ ਆਪਾਂ ਹੱਥ ਚ ਬੈਟ ਵਰਤਦੇ ਹਾਂ ਤੇ ਨਾਲ ਬਾਲ ਨੂੰ ਕਿੱਕ ਕਰਦੇ ਹਾਂ, ਉਵੇਂ ਹਾਕੀ ਖੇਡਣ ਲਈ ਹੱਥ ਵਿੱਚ ਕਿਹੜੀ ਚੀਜ਼ ਲਿੱਤੀ ਜਾਂਦੀ? ਸਟਿੱਕ ਲਿੱਤੀ ਜਾਂਦੀ ਹੈ, ਬਾਲ ਹੱਥ ਵਿੱਚ ਤਾਂ ਨਹੀਂ ਲਿੱਤੀ ਜਾਂਦੀ, ਸਟਿੱਕ ਨਾਲ ਬਾਲ ਨੂੰ ਆਪਾਂ ਹਿੱਟ ਕਰਦੇ ਹਾਂ, ਤਾਂ ਇਸਦਾ ਲਵਿੰਦਾ ਆਂਸਰ ਕੀ ਹੈ? ਸਟਿੱਕ। ਠੀਕ ਹੈ, ਜੇ ਆਪਾਂ ਬਾਲ ਲੈ ਲੈਂਦੇ ਤਾਂ ਬਾਲ ਤਾਂ ਇੱਧਰ ਵੀ ਸੀ, ਫਿਰ ਇਹਨਾਂ ਮੈਂ ਆਪਸ ਕੋਈ ਡਿਫਰੈਂਸ ਨਹੀਂ ਰਹਿਣਾ ਸੀ, ਇਸ ਕਰਕੇ ਇਹਦੀ ਖਾਸੀਅਤ ਸਟਿੱਕ ਨਾਲ ਹੀ ਹੈ। ਠੀਕ ਹੈ, ਅਗਲਾ ਗਰਲ ਬਿਊਟੀਫੁਲ, ਬੋਏ ਡੈਸ਼। ਹੁਣ ਦੇਖੋ ਕਿ ਕੁੜੀ ਦੀ ਸਰੀਰਕ ਸੁੰਦਰਤਾ ਦੇ ਵਿਸ਼ੇਸ਼ਣ ਦਿੱਤੀ ਹੈ ਬਿਊਟੀਫੁਲ, ਇੱਕ ਵਰਬ ਹੈ, ਵਿਸ਼ੇਸ਼ਣ ਹੈ, ਐਡਜੈਕਟਿਵ ਹੈ, ਸੋਰੀ, ਬਿਊਟੀਫੁਲ ਹੈ ਕਿ ਕੁੜੀ ਸੋਹਣੀ ਹੈ, ਹਨਾ। ਜਦੋਂ ਆਪਾਂ ਸਰੀਰਕ ਸੁੰਦਰਤਾ ਨੂੰ ਦਿਖਾਉਣਾ ਹੁੰਦਾ ਜਾਂ ਬਿਆਨ ਕਰਨਾ ਹੁੰਦਾ ਤਾਂ ਲੜਕੀ ਲਈ ਆਪਾਂ ਸ਼ਬਦ ਬਿਊਟੀਫੁਲ ਯੂਜ਼ ਕਰਦੇ ਹਾਂ। ਹਮੇਸ਼ਾ ਤੁਸੀਂ ਸੁਣਦੇ ਹੋਗੇ ਕਿ ਗਰਲ ਇਜ਼ ਵੈਰੀ ਬਿਊਟੀਫੁਲ, ਸ਼ੀ ਇਜ਼ ਵੈਰੀ ਬਿਊਟੀਫੁਲ, ਪਰ ਜਦੋਂ ਮੁੰਡਿਆਂ ਦੀ ਸਰੀਰਕ ਖੂਬਸੂਰਤੀ ਨੂੰ ਬਿਆਨ ਕਰਨਾ ਹੁੰਦਾ, ਸਰੀਰਕ ਸੁੰਦਰਤਾ ਨੂੰ ਬਿਆਨ ਕਰਨਾ ਹੁੰਦਾ, ਤਾਂ ਆਪਾਂ ਉੱਥੇ ਸੁੰਦਰ ਨਹੀਂ ਕਹਿੰਦੇ, ਉੱਥੇ ਆਪਾਂ ਹੈਂਡਸਮ ਸ਼ਬਦ ਵਰਤਦੇ ਹਾਂ। ਤੁਸੀਂ ਬਹੁਤ ਲੋਕਾਂ ਕੋਈ ਆਮ ਗੱਲ ਸੁਣੋਗੇ ਹੀ ਇਜ਼ ਵੈਰੀ ਹੈਂਡਸਮ, ਹਨਾ, ਤਾਂ ਉੱਥੇ ਆਪਾਂ ਕੀ ਸ਼ਬਦ ਵਰਤਦੇ ਹਾਂ? ਹੈਂਡਸਮ, ਇਹ ਆਮ ਗੱਲ ਆਪਾਂ ਨੂੰ ਪਤਾ ਹੈ, ਪਰ ਫਿਰ ਵੀ ਆਪਾਂ ਇੱਕ ਵਾਰ ਦੇਖ ਲਈਏ ਆਪਸ਼ਨਸ ਕੀ ਹੈ, ਸਮਾਰਟ, ਹੀਰੋਇਕ, ਕਰੇਜੀਅਸ, ਇਹ ਆਮ ਨਹੀਂ ਵਰਤੇ ਜਾਂਦੇ ਔਰ ਹਰ ਲਈ ਨਹੀਂ ਵਰਤੇ ਜਾਂਦੇ, ਇਹ ਕਿਸੇ ਖਾਸ ਲਈ। ਹੀਰੋਇਕ ਹੁੰਦਾ ਬੜਾ ਹੀ, ਮਤਲਬ ਆਪਾਂ ਕਹਿੰਦੇ ਨਾ ਨਿਡਰ ਹੋਣਾ,
ਕਿ ਉਹ ਜਿਵੇਂ ਸੋਲਜਰਸ ਹੀਰੋਇਕ ਹੁੰਦੇ ਆ ਕਿ ਨਿਡਰ ਹੋ ਕੇ ਲੜਾਈ ਲਈ ਤਿਆਰ ਰਹਿੰਦੇ ਆ, ਠੀਕ ਹੈ, ਉਹਨਾਂ ਲਈ ਆਪਾਂ ਵਰਤ ਸਕਦੇ ਹਾਂ। ਪਰ ਇੱਥੇ ਜਨਰਲ ਮੁੰਡੇ ਦੀ ਗੱਲ ਕੀਤੀ ਹੈ ਤਾਂ ਆਪਾਂ ਕੀ ਕਹਿੰਦੇ ਹਾਂ, ਜ਼ਿਆਦਾਤਰ ਹੈਂਡਸਮ। ਅਖੀਰਲਾ ਮੁਸਲਿਮਸ ਮੋਸਕ 6-, ਤਾਂ ਇੱਥੋਂ ਆਪਾਂ ਕੀ ਰਿਸ਼ਤਾ ਇਸ ਪੇਲ ਦਾ ਕਰਦੇ ਹਾਂ ਕਿ ਮੁਸਲਮਾਨ ਦੇ ਪੂਜਾ ਦੇ ਸਥਾਨ ਨੂੰ ਆਪਾਂ ਕੀ ਕਹਿੰਦੇ ਹਾਂ, ਮੋਸਕ ਮਸਜਿਦ ਕਹਿੰਦੇ ਹਾਂ, ਹਨਾ। ਤਾਂ ਉਵੇਂ ਹੀ ਸਿੱਖਾਂ ਦੇ ਪੂਜਾ ਦੇ ਸਥਾਨ ਨੂੰ ਕੀ ਕਹਿੰਦੇ ਆ, ਜਿਵੇਂ ਹਿੰਦੂਆਂ ਦੇ ਸਿੱਖਾਂ ਦੇ ਸਥਾਨ ਨੂੰ ਟੈਂਪਲ ਮੰਦਿਰ ਕਹਿੰਦੇ, ਹਨਾ। ਤਾਂ ਉਵੇਂ ਸਿੱਖਾਂ ਦੇ ਕੀ ਕਹਿੰਦੇ ਆ, ਗੁਰਦੁਆਰਾ। ਇਹ ਤਾਂ ਆਮ ਹੀ ਗੱਲ ਹੈ, ਹਨਾ। ਇੱਕ ਹੋਰ ਆਪਸ਼ਨਸ ਵੀ ਦੇਖ ਲਈਏ, ਗੋਲਡਨ ਟੈਂਪਲ, ਮਦੀਨਾ, ਗੁਰਦੁਆਰਾ ਤੇ ਟੈਂਪਲ। ਗੋਲਡਨ ਟੈਂਪਲ ਦੀ ਜੇ ਗੱਲ ਕਰੀਏ, ਗੋਲਡਨ ਟੈਂਪਲ ਸਿੱਖਾਂ ਦੇ ਪੂਜਾ ਦਾ ਸਥਾਨ ਹੈਗਾ, ਪਰ ਇੱਕ ਖਾਸ ਸਪੈਸ਼ਲ ਹੈ ਅੰਮ੍ਰਿਤਸਰ ਵਿੱਚ। ਹਰ ਆਪਾਂ ਗੁਰਦੁਆਰੇ ਨੂੰ ਗੋਲਡਨ ਟੈਂਪਲ ਥੋੜੀ ਕਹਿੰਦੇ, ਇਹ ਇੱਕ ਖਾਸ ਗੁਰਦੁਆਰਾ ਹੈ, ਸਪੈਸ਼ਲ, ਹਨਾ। ਮਦੀਨਾ, ਜਿਵੇਂ ਆਪਾਂ ਕਹਿੰਦੇ ਮੁਸਲਮਾਨਾਂ ਦੀ ਹਰ ਪੂਜਾ ਦੇ ਸਥਾਨ ਨੂੰ ਮੋਸਕੋ ਯਾਨੀ ਕਿ ਮਸਜਿਦ ਕਹਿੰਦੇ ਆ, ਉਵੇਂ ਇੱਕ ਸਪੈਸ਼ਲ ਮਸਜਿਦ ਹੈ ਮਦੀਨਾ, ਠੀਕ ਹੈ, ਜਿੱਥੇ ਖਾਸ ਕਰਕੇ ਧਰਮ ਧਾਰਮਿਕ ਸਥਾਨ ਮੰਨਿਆ ਜਾਂਦਾ, ਸਪੈਸ਼ਲ ਧਾਰਮਿਕ ਸਥਾਨ ਹੈ। ਉਵੇਂ ਗੁਰਦੁਆਰਾ ਹਰ ਪੂਜਾ ਦੇ ਸਥਾਨ ਨੂੰ ਸਿੱਖਾਂ ਦੇ ਆਪਾਂ ਗੁਰਦੁਆਰਾ ਆਮ ਕਹਿੰਦੇ, ਟੈਂਪਲ ਹਿੰਦੂਆਂ ਦੇ ਪੂਜਾ ਦੇ ਸਥਾਨ ਨੂੰ ਕਹਿੰਦੇ, ਹਨਾ। ਤਾਂ ਇਹ ਸੀ ਸਾਡੇ ਅੱਜ ਦੀ ਇਸ ਫਾਰਮ ਆਫ ਐਨਾਲੋਗੀ ਦੇ ਕੁਐਸਚਨ, ਮੈਂਟਲ ਅਬਿਲਿਟੀ ਦੀ ਅਸੀਂ ਅੱਜ ਸ਼ੁਰੂਆਤ ਕੀਤੀ ਹੈ। NMMS ਪੇਪਰ ਦੀ ਹੁਣ ਤੋਂ ਆਪਾਂ ਤਿਆਰੀ ਸ਼ੁਰੂ ਕਰਤੀ ਹੈ, ਜਿਹਦੇ ਚ ਪਹਿਲਾ ਪਾਰਟ ਮੈਂਟਲ ਅਬਿਲਿਟੀ ਦਾ, ਪਹਿਲਾ ਆਪਾਂ ਕੀ ਕਹਿੰਦੇ ਐਕਸਰਸਾਈਜ਼ ਸ਼ੁਰੂ ਕੀਤੀ ਹੈ ਐਨਾਲੋਜੀਸ। ਐਨਾਲੋਜੀਸ ਕਈ ਤਰ੍ਹਾਂ ਦੀਆਂ ਹੁੰਦੀਆਂ, ਕਈ ਫਾਰਮਸ ਦੇ ਵਿੱਚ ਆਉਂਦੀਆਂ। ਪਹਿਲੀ ਫਾਰਮ ਅੱਜ ਆਪਾਂ ਕੀਤੀ ਹੈ ਜਦੋਂ ਦੋ ਪੇਅਰ ਦਿੱਤੇ ਹੋਣ, ਇੱਕ ਪੇਅਰ ਪੂਰਾ ਦਿੱਤਾ ਹੋਵੇ ਤੇ ਦੂਜੇ ਪੇਅਰ ਦਾ ਇੱਕ ਹਿੱਸਾ ਨਾ ਦੱਸਿਆ ਹੋਵੇ, ਉਹੀ ਲੱਭਣ ਨੂੰ ਕਿਹਾ ਹੋਵੇ। ਤਾਂ ਉਹਦੇ ਲਈ ਆਪਾਂ ਰਿਲੇਸ਼ਨਸ਼ਿਪ ਨੂੰ ਸਟੱਡੀ ਕਰਨਾ, ਉਸ ਬੇਸ ਤੇ ਆਪਾਂ ਉਹਦੀ ਆਪਸ਼ਨਸ ਦੱਸਣੀ, ਠੀਕ ਹੈ ਜੀ। ਹੁਣ ਮੈਨੂੰ ਪੂਰਾ ਵਿਸ਼ਵਾਸ ਹੈ ਤੁਹਾਨੂੰ ਇਹ ਸਮਝ ਆ ਗਿਆ ਹੋਗਾ। ਮੈਂ ਕੁਝ ਪੰਜਾਬੀ ਮੀਡੀਅਮ 'ਚ ਵੀ ਤੁਹਾਨੂੰ ਕੁਐਸਚਨਸ ਐਕਸਰਸਾਈਜ਼ ਦੇ ਪਾ ਦਿੰਦੀ ਹਾਂ, ਤੁਸੀਂ ਉਹਨੂੰ ਦੇਖੋ, ਚੈੱਕ ਕਰੋ, ਨਾਲ ਹੀ ਆਨਸਰਸ ਪਾ ਦੂੰਗੀ ਤਾਂ ਕਿ ਤੁਸੀਂ ਆਪਣੇ ਆਪ ਨੂੰ ਵੇਰੀਫਾਈ ਵੀ ਕਰ ਸਕੋ ਕਿ ਤੁਹਾਡਾ ਆਨਸਰ ਸਹੀ ਹੈ ਕਿ ਨਹੀਂ। ਜੇ ਤੁਹਾਨੂੰ ਕੋਈ ਵੀ ਕੁਐਰੀ ਹੈ ਤਾਂ ਮੈਨੂੰ ਤੁਸੀਂ ਕਮੈਂਟਸ ਜ਼ਰੂਰ ਦੱਸ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤੇ ਇਸ ਚੈਨਲ ਦੀ ਵੀਡੀਓਜ਼ ਨੂੰ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲੋ। ਤੇ ਹੁਣ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਦੱਸੋ ਕਿ NMMS ਦੇ ਐਗਜ਼ਾਮ ਤੋਂ ਹੁਣ ਡਰਨ ਦੀ ਲੋੜ ਨਹੀਂ, ਕਿਉਂਕਿ ਹੁਣ ਸਾਨੂੰ ਤਿਆਰੀ ਕਰਨ ਦੇ ਬਹੁਤ ਹੀ ਵਧੀਆ ਪਲੈਟਫਾਰਮ ਮਿਲ ਗਿਆ। ਤੇ ਮੈਨੂੰ ਪੂਰਾ ਵਿਸ਼ਵਾਸ ਹੈ, 100% ਗਾਰੰਟੀ ਹੈ ਕਿ ਜਿਹੜਾ ਬੱਚਾ ਇਸ ਮੈਂਟਲ ਅਬਿਲਿਟੀ ਤੇ ਆਪਾਂ ਅੱਗੇ ਸੈਟ ਦੀ ਵੀ ਤਿਆਰੀ ਕਰਾਂਗੇ ਕਰ ਲੂਗਾ, ਉਹਦਾ NMMS ਦਾ ਐਗਜ਼ਾਮ ਆਸਾਨੀ ਨਾਲ ਕਲੀਅਰ ਹੋ ਜੂਗਾ, ਠੀਕ ਹੈ ਜੀ। ਥੈਂਕ ਯੂ, ਹੈਵ ਏ ਨਾਈਸ ਡੇ।